ਗੁਰਦਾਸਪੁਰ ਵਿਖੇ ਕੈਥਰੀਨ ਚਰਚ ਵੱਲੋਂ ਪ੍ਰਭੂ ਯਸ਼ੂ ਮਸੀਹ ਦੀ ਸਮੁੱਚੀ ਮਾਨਵਤਾ ਲਈ ਦਿੱਤੀ ਗਈ ਕੁਰਬਾਨੀ ਨੂੰ ਯਾਦ ਕਰਦੇ ਹੋਏ ਇੱਕ ਵਿਸ਼ਾਲ ਦੁੱਖ ਭੋਗ ਯਾਤਰਾ ਕੱਢੀ ਗਈ ਹੈ, ਜਿਸ ਦੀ ਅਗਵਾਈ ਐਥਲੀਨ ਚਰਚ ਦੇ ਇੰਚਾਰਜ ਦੀਨ ਫਾਦਰ ਯੋਸਫ ਮੈਥਨੋ ਨੇ ਕੀਤੀ ਹੈ। ਇਹਨਾਂ ਤੋਂ ਇਲਾਵਾ ਮਰੀਅਮ ਸੈਨਾ ਤੇ ਪੈਰਿਸ ਕਮੇਟ ਅਤੇ ਸਮੂਹ ਕਲੀਸੀਆ ਦੇ ਵੱਡੇ ਤੌਰ ਤੇ ਭਾਗ ਲਿਆ। ਇਸ ਦੁੱਖ ਭੋਗ ਦੀ ਯਾਤਰਾ ਬਾਜ਼ਾਰ ਵਿੱਚ ਹੁੰਦੀ ਹੋਈ ਸੰਤਰੀ ਤਰੀਜਾ ਗਿਰਜਾ ਘਰ ਪਿੰਡ ਤਰੀਜਾ ਨਗਰ ਵਿਖੇ ਪਹੁੰਚੀ। ਮਸੀਹ ਭਾਈਚਾਰੇ ਦੇ ਲੋਕਾਂ ਨੇ ਸਰੋਜਾ ਰੱਖ ਕੇ ਇਸ ਭੋਗ ਯਾਤਰਾ ਵਿੱਚ ਸ਼ਾਮਿਲ ਹੋਏ ਨੇ। ਇਸ ਮੌਕੇ ਧਾਰੀਵਾਲ ਸ਼ਹਿਰ ਦੇ ਵਿੱਚ ਪ੍ਰਭੂ ਯਸ਼ੂ ਮਸੀਹ ਦੇ ਦੁੱਖ ਭੋਗ ਨਾਲ ਸੰਬੰਧਿਤ ਵੱਖ ਵੱਖ ਤਸਵੀਰਾਂ ਲਗਾਈਆਂ ਹੋਈਆਂ ਸਨ। ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ। ਸਰਵਯਾਪੀ ਕਲੀਸੀਆ, ਪ੍ਰਭੂ ਯਸ਼ੂ ਮਸੀਹ ਦਾ ਦੁੱਖ ਸਹਿਣ ਦਾ, ਸਲੀਬ ਉੱਤੇ ਮਰਨ ਦਾ ਅਤੇ ਉਸ ਤੋਂ ਬਾਅਦ ਮਾਨਵ ਆਜ਼ਾਦੀ ਦੇ ਲਈ ਪਾਪ ਨੂੰ ਮਿਠਾ ਕੇ ਆਨੰਦ ਜੀਵਨ ਦੇਣ ਦੇ ਲਈ ਜ਼ਿੰਦਾ ਹੋਣ ਦਾ ਜੋ ਰਸਮ ਅੱਜ ਅਸੀਂ ਮਨਾਉਣ ਦੇ ਲਈ ਇੱਥੇ ਇਕੱਠੇ ਹੋਏ ਹਾਂ। ਅੱਜ ਦੁੱਖ ਭੋਗਣ ਦਾ ਜੋ ਰਸਮ ਹੈ, ਇਹ ਖੁਦਾ ਬਾਪ ਦਾ ਪਿਆਰ ਦਾ ਪ੍ਰਤੀਕ ਹੈ। ਪ੍ਰਭੂ ਯਸ਼ੂ ਮਸੀਹ ਨੇ ਇਹ ਦੁਨੀਆਂ ਦੇ ਮਾਨਵ ਜਾਤ ਦੇ ਪਾਪਾਂ ਨੂੰ ਆਪਣੇ ਮੋਢੇ ਉੱਤੇ ਚੁੱਕ ਕੇ ਸਲੀਬ ਉੱਤੇ ਮਰ ਕੇ ਸਭ ਦੇ ਪਾਪਾਂ ਨੂੰ ਮਿਠਾਇਆ ਹੈ। ਅੱਜ ਯੇਸ਼ੂ ਦੇ ਪਿਆਰ ਨੂੰ ਅਸੀਂ 14 ਮੁਕਾਮਾਂ ਦੇ ਵਿੱਚ ਦੁਨੀਆ ਦੇ ਸਾਹਮਣੇ ਪ੍ਰਗਟ ਕੀਤਾ ਹੈ। ਅਸੀਂ ਆਪਣੇ ਦੁੱਖਾਂ ਨੂੰ ਯੇਸ਼ੂ ਦੁੱਖਾਂ ਨਾਲ ਜੋੜਦੇ ਹੋਏ ਸਾਡੇ ਰੋਜ਼ਾਨਾ ਜੀਵਨ ਦੀਆਂ ਸਭ ਦੁੱਖਾਂ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਸ਼ਕਤੀ ਦੇ ਨਾਲ ਸਹਿਣ ਦੇ ਲਈ ਯਾਤਰਾ ਕੱਢੀ ਗਈ ਹੈ। ਇਹ ਸੰਤ ਯੋਸਫ ਗਿਰਜਾ ਘਰ ਡਡਵਾਂ ਤੋਂ ਚੱਲ ਕੇ ਤਕਰੀਬਨ 7 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਸੰਤਰੀ ਤੇਜਾਂ ਗਿਰਜਾ ਘਰ ਪਿੰਡ ਤਰੀਜਾ ਨਗਰ ਦੇ ਵਿੱਚ ਪਹੁੰਚੀ ਹੈ ਔਰ ਸਾਰੀ ਕਲੀਸੀਆ ਨੇ, ਮਸੀਹ ਕਲੀਸੀਆ ਨੇ ਰੋਜ਼ਾ ਰੱਖ ਕੇ ਪ੍ਰਾਰਥਨਾ ਕੀਤੀ। ਅੱਜ ਦੇ ਦਿਨ ਸਾਡੇ ਪ੍ਰਭੂ ਯਿਸੂ ਮਸੀਹ ਜੀ ਪੂਰੀ ਮਾਨਵ ਜਾਤੀ ਦੇ ਲਈ ਉਹਨਾਂ ਆਪਣੇ ਆਪ ਨੂੰ ਸਲੀਬ ਦੇ ਉੱਤੇ ਕੁਰਬਾਨ ਕਰਕੇ ਪੂਰੀ ਮਾਨਵ ਜਾਤੀ ਨੂੰ ਅੱਜ ਤੋਂ ਤਕਰੀਬਨ 2000 ਸਾਲ ਪਹਿਲਾਂ ਮਨੁੱਖੀ ਨਜਾਤ ਬਖਸ਼ੀ ਹੈ ਔਰ ਉਹਨਾਂ ਦੀ ਕੁਰਬਾਨੀ ਦਾ ਇੱਕੋ ਮਕਸਦ ਹੈ ਕਿ ਸਭ ਆਪਸ ਦੇ ਵਿੱਚ ਪਿਆਰ ਦੇ ਨਾਲ ਰਹਿਣ ਔਰ ਇੱਕ ਦੂਸਰੇ ਨੂੰ ਮਾਫ਼ ਕਰਨ ਦੀ ਸਮਰੱਥਾ ਰੱਖਣ ਔਰ ਭਾਈਚਾਰਕ ਜਿਹੜੀ ਸਾਂਝ ਆ ਉਹ ਵਧੇ। ਬਲੈਂਟੀਵੀ ਲਈ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਰਿਪੋਰਟ।